हाजरा दोस्तों, मैं देसराज काली, वन इंडिया पंजाबी टीवी देख रहे हो तुसी और प्रोग्राम है ठा सोटा। भारत जलजला आया होया, सेंसेक्स कहो जे हालात नू बौड़न वाला आया भारत, आप अंदाजा ला सकते हैं। पर मैं पहला पाकिस्तान की हालात दस देव, जिहड़ा मैनू भारत भी जिहड़े राह तुर है कि ओहो जिहा ना हो जाए। पाकिस्तान दे विच अनाज नू लै के, आटे नू लै के इन्नी किल्लत है कि लोग लड़ाइया लड़न लग पए ने, एक दूजे तो खोह खिची होण लग पई है, मार कुटाई होण लग पई है। एक व्यक्ति की मौत भी हो गई है, 150 रुपये किलो आटा बिक रहा है, 750 रुपये चिकन बिक रहा है, 850 नू पत्ती बिक रही है, 30 रुपए का एक आंडा बिक रहा है। बहुत ज़्यादा माड़ी हालत, गुरबत दी लड़ाइया दी घुलाइया दी, एकनोमिकली 100 अरब डॉलर का करजई है पाकिस्तान इस वेले। और तुसीं उहदे तों अंदाज़ा ला सकते हैं भी जदों जनेवा चों गए सीगे, बेनतियां अरजोइया कीतियां सी, 9 अरब डॉलर उन्हां नूं मिले सीगे, और 9 अरब डॉलर भी जिहड़े आ उन्हां दा सिर्फ 20 दिन का कर्जा मोड़न जोगे ही हैं। बहुत माड़ी हालत आ जे, और मुल्कां ने IMF दे कोल उन्होंने बेनती की, तो उन्होंने दूसरे मुल्कां नूं कहा, वो कह सकते हैं, पर मुल्क ईवन सऊदी अरबिया भी कहिंदा कि पैसे देने की बजाय भाई देखो इन्हां नूं देने किद्दां, अपने अधिकारियों उन्होंने कहता कि इन्हां नूं देने किद्दां, फिर मोड़ने किवें आ। तो जे चाइना दे कोलों कर्जा वो चकते हैं तो चाइना उन्होंने नैचुरल रिसोर्सिज जड़े ने, खनिज पदार्थ जड़े ने, वो डिमांड करता है कि तुसी इन्ने थावां तो सानू खनिज कढ़न की आग्या दे दिओ ते असी तुहानू कर्जा दे दिंदे आ। जानी बेवसाई, किसी नू वसाई है नहीं, भरोसा ही है नहीं, बेभरोसगी तुसी पैदा कर ली, तुसी अतवाद पैदा कर लिया। और इस सारे दे चलदियां, इस खिचा धूई दे चलदियां 23 लख मीट्रिक टन अनाज की घाट है पाकिस्तान नू। सो अजे होर संकट गहरा होण वाला, पर उन्हां दा इशाकदार है वित्त मंत्री, फाइनांस मिनिस्टर, वो कहिंदा जी इहदे सारे लई अल्लाह जिम्मेदार है, कर लो कहिंदा। और ये इस्लाम के नाँ के उत्ते बनिया होया मुल्क है, धर्म के नाँ के उत्ते बनिया होया मुल्क है, अल्लाह के नाम के उत्ते बनिया होया मुल्क है, अल्लाह इहनू तरक्की ते जरूर लैके जाएगा। ते तुसी करतूतां की करी जाने हैं, हुण भी तुहाडा सबका प्रधानमंत्री इमरान खान ये कहिंदा कि आसफ अली जरदारी मैनू मरवाउण दीआं कोशिशां करन डिआ, 2 बार हमले कर लिया, हुण अतवादियों का सहारा लै रहा, तुसी उन्हां दीआं पोलीटिकल पार्टीज़ का अतवाद दे विच दखल जां उन्हां दा सहारा लैणा दूसरे सबका प्रधानमंत्रियों नूं मरवाउण च हमले करन दे विच। बहुत माड़ी हालत है सोशो इकनोमिक सोशो पोलीटिकल जिहड़ी है जरजराई हुई है, और लग्जरी अपने आप ते लग्जरियां वो खर्चदे ने, सिर्फ जजां दीआं शहरी रहायशां दे उत्ते उन्हां दी रेनोवेशन ते 1 अरब पाकिस्तानी रुपी खर्च कर दिता हुण उन्हां ने ताज़ा। सो बहुत ज़्यादा अनरेस्ट वाली स्थिति है। पर मैं भारत नूं क्यों देख रहा कि उधर नूं जा रहा है, अरुंधति राय ने पिछे जे एक बयान दिता सी कि भारत जिहड़ा है ना उन्हों 4 बंदे चला रहे हैं, 4 ही गुजराती आ, 2 बेच रहे आ, 2 खरीद रहे आ, और उहदा जिहड़ा पटाका पाता हुण हिंडनबर्ग रिसर्च ने जिहड़ी कि लगभग 17.8 ट्रिलियन इंडियन रूपी वाली कंपनी है, उन्हें अडानिया का पटाका पाता। तो अडानी साहब जिहड़े आ वह विश्व दे विच 4th तों 7th नंबर दे उत्ते जा डिगे, 20% शेयर उड़ गया, 10-11 लख करोड़ रुपया इनवेस्टर्स का उड़ गया, अजे होर उड़ेगा। ये शुक्रवार की रिपोर्ट मैं तुहानू दस रहा, अज शनिवार है, अजे होर उड़ेगा बहुत ज़्यादा। उन्होंने 2 साल ये सारे की सारे की इनवेस्टिगेशन की, और उन्हों का 7 साल का पीरियड किमें उन्होंने इस दौरान 4 सीनियर सीए कढ़े और नवे नवे मुंडे भर्ती किए, ताज़ा जिहड़े कच्च घरड़ सीगे जिन्हां नूं इन्नी गल दी बहुती गहराई च जा के समझ नहीं आउंदी। नंबर 2 ते नवे रखे नूं तुसीं कढ़णा तुहाडे लई आसान हो जांदा कंपनी दे विच्चों, और वो उहनां दे कोलों ही ये सारे सारे किवें बैंकां दे कपड़े ने किवें। और मैं ये देख रहा है कि साढ़े प्रधानमंत्री नरेंद्र मोदी साहब, आपां देसी बंदे हाँ, दशहरा हुंदा ना दहसर खड़ा कीता हुंदा आ, उह उड्डा वड्डा
ਅਤੇ ਉਹਨੂੰ ਖੜ੍ਹਾ ਕਰਨ ਲਈ ਰੱਸੇ ਜਿਹੜੇ ਆ ਉਹ ਬੰਨੇ ਹੁੰਦੇ ਨੇ, ਉਹ ਰੱਸੇ ਸੀਗੇ ਅਡਾਨੀ ਦੇ। ਹੁਣ ਦੁਸਹਿਰਾ ਡੋਲੇਗਾ ਕਿਉਂਕਿ ਰੱਸੇ ਜਿਹੜੇ ਹਿੰਡਨਬਰਗ ਰਿਸਰਚ ਵਾਲਿਆਂ ਨੇ ਕੱਟ ਦਿੱਤੇ ਹੈ, ਬੁਰੀ ਤਰ੍ਹਾਂ ਦੇ ਨਾਲ ਨਸ਼ਰ ਹੋ ਗਏ ਨੇ, ਨੰਗੇ ਹੋ ਗਏ ਨੇ ਪੰਜਾਬੀ 'ਚ ਕਹੀਏ, ਕਿਵੇਂ ਬੈਂਕਾਂ ਨਾਲ ਸਾਰੇ ਦਾ ਸਾਰਾ ਹੈ ਔਰ ਕਿਵੇਂ ਡਾਵਾਂ ਡੋਲਤਾ ਆਈ ਹੋਈ ਹੈ ਸੈਂਸੈਕਸ ਦੇ ਵਿੱਚ, ਔਰ ਕਿਵੇਂ ਇਹਦੇ ਨਾਲ ਪੂਰੀ ਇਕੋਨਮੀ ਮੰਗਿਆਈ ਔਰ ਭਾਰਤ ਦੀ ਅਸਲ ਤਸਵੀਰ ਜਿਹੜੀ ਮੈਂ ਕਿਹਾ ਪਾਕਿਸਤਾਨ ਵਰਗੀ ਬਣਦੀ ਮੈਨੂੰ ਨਜ਼ਰ ਆ ਰਹੀ ਹੈ। ਭਾਰਤ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਹੈ ਔਰ ਲੋਕਡਾਊਨ ਤੋਂ ਲੈ ਕੇ ਡੀਮੋਨੀਟਾਈਜੇਸ਼ਨ ਤੋਂ ਲੈ ਕੇ GST ਤੋਂ ਲੈ ਕੇ ਜਿਸ ਤਰੀਕੇ ਫੈਡਰਲ ਢਾਂਚੇ ਨੂੰ ਧੱਜੀਆਂ ਉੱਡੀਆਂ ਫੈਡਰਲ ਢਾਂਚੇ ਦੀਆਂ, ਜਿਸ ਤਰੀਕੇ ਜਿਹੜੀਆਂ ਇੰਸਟੀਟਿਊਸ਼ਨਸ ਜਿਹੜੀਆਂ ਡੈਮੋਕ੍ਰੇਟਿਕ ਇੰਸਟੀਟਿਊਸ਼ਨਸ ਕੋਲੈਪਸਡ ਹੋਈਆਂ, ਜਿਸ ਤਰੀਕੇ ਦੇ ਨਾਲ ਹਿੰਸਾਵਾਦੀ ਮੋਬ ਲਿੰਚਿੰਗ ਵਰਗੇ ਸ਼ਬਦ ਆਏ, ਅਰਬਨ ਨਕਸਲ ਵਰਗੇ ਸ਼ਬਦ ਆਏ, ਲੋਕਾਂ ਨੂੰ ਡਰਾਉਣਾ ਸ਼ੁਰੂ ਕੀਤਾ, CAA ਨਾਲ ਡਰਾਉਣਾ ਸ਼ੁਰੂ ਕੀਤਾ, ਘੱਟ ਗਿਣਤੀਆਂ ਦੇ ਉੱਤੇ ਦਾਬੂ ਹੋ ਗਏ, ਹਿੰਦੂ ਹਿੰਦੀ ਹਿੰਦੁਸਤਾਨ ਰਾਸ਼ਟਰਵਾਦ ਰਾਸ਼ਟਰਵਾਦ ਦੇ ਨਾਅਰੇ ਲੱਗੇ, ਦੰਗੇ ਕਰਵਾਏ। ਸੋ ਬਹੁਤ ਭਾਰਤ ਦੀ ਵੀ ਕੋਈ ਬਹੁਤ ਚੰਗੀ ਹਾਲਤ ਮੈਨੂੰ ਨਜ਼ਰ ਨਹੀਂ ਲੱਗਦੀ। ਸਾਡਾ ਵਿਰੋਧੀ ਧਿਰ ਰਾਹੁਲ ਗਾਂਧੀ ਹੋਰਾਂ ਨੇ ਯਾਤਰਾ ਕੱਢ ਕੇ ਕੁਛ ਕੋਸ਼ਿਸ਼ਾਂ ਕੀਤੀਆਂ ਨੇ ਕਿ ਭਾਰਤ ਨੂੰ ਜਗਾਇਆ ਜਾਵੇ, ਭਾਰਤ ਨੂੰ ਜੋੜਿਆ ਜਾਵੇ, ਜਿਹਦਾ ਪ੍ਰਭਾਵ ਤੁਹਾਨੂੰ ਬਹੁਤ ਸ਼ਿੱਦਤ ਦੇ ਨਾਲ ਨਜ਼ਰ ਵੀ ਆ ਰਿਹਾ। ਦੈਟਸ ਵਾਏ ਕਿ ਮੋਦੀ ਸਰਕਾਰ ਨੇ ਹੁਣ ਜੰਮੂ ਕਸ਼ਮੀਰ 'ਚ ਐਂਟਰ ਹੁੰਦੇ ਉਹਨਾਂ ਦੀ ਸਿਕਿਉਰਿਟੀ ਹਟਾ ਲਈ ਔਰ ਉਹਨਾਂ ਨੂੰ ਯਾਤਰਾ ਰੱਦ ਕਰਨੀ ਪਈ, ਸਿਕਿਉਰਿਟੀ ਚੱਕਤੀ। ਪਹਿਲਾਂ ਵੀ ਉਹਨਾਂ ਦੀ ਸਿਕਿਉਰਿਟੀ ਦੇ ਵਿੱਚੋਂ ਕੱਢ ਦਿੱਤਾ, VIP ਸਿਕਿਉਰਿਟੀ 'ਚੋਂ ਕੱਢ ਦਿੱਤਾ, CRPF ਦੀ ਸਿਕਿਉਰਿਟੀ ਸੀ ਉਹਨਾਂ ਦੇ ਨਾਲ ਔਰ ਉਹਨਾਂ ਨੇ ਉਹ ਯਾਤਰਾ ਰੋਕ ਦਿੱਤੀ ਹੈ। ਔਰ ਜਿਹੜਾ ਇਹ ਅਡਾਨੀ ਦਾ ਘਪਲਾ ਆ ਉਹਦੇ ਬਾਰੇ ਵੀ ਜੈਰਾਮ ਰਮੇਸ਼ ਉਹਨਾਂ ਦੇ ਬੁਲਾਰੇ ਨੇ, ਵੱਡੇ ਲੀਡਰ ਨੇ, ਉਹਨਾਂ ਨੇ ਕਿਹਾ ਕਿ SEBI ਜਾਂ RBI ਤੋਂ ਜਾਂਚ ਕਰਵਾਈ ਜਾਵੇ ਇਹਦੀ। ਸੋ ਹਾਲਤ ਬਹੁਤ ਮਾੜੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਵੀ ਕਿਸ ਤਰੀਕੇ ਇਸ ਦਹਿਸ਼ਤ ਦੇ ਡਿੱਗਣ ਨਾਲ ਕੀ ਪੋਲੀਟੀਕਲ ਔਰ ਸੋਸ਼ੋ ਇਕਨੋਮਿਕ ਜਿਹੜਾ ਹੈ ਇੱਕ ਪਾੜਾ ਤੁਹਾਨੂੰ ਨਜ਼ਰ ਆਏਗਾ। ਸੈਕੰਡ ਆਪਾਂ ਪੰਜਾਬ ਦੀ ਜੇ ਗੱਲ ਕਰਦੇ ਹਾਂ, ਮੈਂ ਹੈਰਾਨ ਹਾਂ ਕਿ ਯਾਰ ਪੰਜਾਬ ਦੇ ਸਿਆਸੀ ਲੀਡਰਸ਼ਿਪ ਨੈਤਿਕ ਤੌਰ 'ਤੇ ਇੰਨੇ ਨਿਘਾਰ ਵੱਲ ਨੂੰ ਚਲੇ ਗਏ ਨੇ, ਇੰਨੇ ਗਰਕ ਗਏ ਨੇ ਕਿ ਕਿਸੇ ਨੂੰ ਵੀ ਸੀਨੀਅਰ ਤੋਂ ਸੀਨੀਅਰ ਲੀਡਰਸ ਨੂੰ ਵੀ ਪਾਰਟੀ ਬਦਲਦਿਆਂ ਔਰ ਬਿਲਕੁਲ ਵਿਰੋਧੀ ਵਿਚਾਰਧਾਰਾ ਵਾਲੀ ਪਾਰਟੀ 'ਚ ਜਾਂਦਿਆਂ ਹਯਾ ਨਹੀਂ ਆ ਰਹੀ। ਔਰ ਮੈਂ ਇਹ ਬੇਹਯਾਈ ਤੁਸੀਂ ਨਾ ਜਲੰਧਰ ਵਾਲੀ ਚੋਣ ਦੇ ਵਿੱਚ ਦੇਖਣਾ ਹੈ, ਜਿਮਨੀ ਚੋਣ ਹੋਣੀ ਹੈ, ਚੌਧਰੀ ਸੰਤੋਖ ਸਿੰਘ ਹੋਰੀ ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ, ਮੈਂਬਰ ਪਾਰਲੀਮੈਂਟ ਸਨ ਜਲੰਧਰ ਦੀ ਸੀਟ ਤੋਂ, ਉਹਦੀ ਜਿਮਨੀ ਚੋਣ ਹੋਣੀ ਆ ਅਗਲੇ ਮਹੀਨੇ। ਪਰ ਇੱਥੇ ਜੋ ਹੁਣ ਕਨਸੂਆਂ ਮਿਲ ਰਹੀਆਂ ਨੇ, ਮਤਲਬ 30 ਦੇ ਕਰੀਬ ਸਥਾਨਕ ਅਕਾਲੀ ਜਿਹੜੇ ਆ ਉਹ BJP ਜੁਆਇਨ ਕਰਨ ਨੂੰ ਫਿਰਨ ਦੀਆਂ ਕਨਸੂਆਂ ਨੇ। ਜਲੰਧਰ ਵਾਲੇ ਜਿਹੜੇ ਨੇ ਵੱਡੇ ਵੱਡੇ ਲੀਡਰ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਅਕਾਲੀਆਂ ਦੇ ਨਾਲ ਜੁੜੇ ਹੋਏ, ਟਕਸਾਲੀ ਵੀ ਕਈ ਉਹਨਾਂ ਦੇ ਵਿੱਚੋਂ ਕਹਾਉਂਦੇ, ਉਹ BJP 'ਚ ਜਾਣ ਲਈ ਤਿਆਰ ਨੇ, ਬੈਠੇ ਨੇ ਉਹ ਉਹਦੇ ਨਾਲ ਹੀ। ਮੈਂ ਹੋਰ ਹੈਰਾਨ ਹੋਇਆ ਕਿ ਇੱਕ ਬਹੁਤ ਪੁਰਾਣਾ ਟਕਸਾਲੀ ਅਕਾਲੀ ਜਿਹੜਾ MP ਚੋਣਾਂ ਜਿੱਤੇ, ਮੈਂਬਰ ਪਾਰਲੀਮੈਂਟ ਬਣੇ, ਉੱਪਰ ਜਾ ਕੇ ਵੱਡੇ ਅਹੁਦਿਆਂ 'ਤੇ ਪਾਰਲੀਮੈਂਟ 'ਚ ਵੀ ਰਹੇ ਔਰ ਅਕਾਲੀਆਂ ਦਾ ਟਕਸਾਲੀ ਹੋਣ ਦਾ ਦਮ ਭਰਦੇ ਰਹੇ, ਇੱਥੋਂ ਵੀ ਚੋਣ ਲੜੇ ਆ, ਉਹ ਮੈਂ ਹੈਰਾਨ ਹਾਂ ਕਿ ਉਹ ਸੰਘ ਦੇ ਆਗੂਆਂ ਦੀਆਂ ਹਾਜ਼ਰੀਆਂ ਭਰ ਰਿਹਾ ਵੀ ਕਿਸੇ ਤਰੀਕੇ ਜਲੰਧਰ ਤੋਂ ਸਾਨੂੰ ਚੋਣ ਲੜਵਾ ਦਿਉ, ਕਿਸੇ ਤਰੀਕੇ ਜਲੰਧਰ ਤੋਂ ਚੋਣ ਲੜਵਾ ਦਿਉ, ਜਿਹੜਾ 60 ਸਾਲ ਦਾ ਸਾਰਾ ਕੀਤਾ ਕਰਾਇਆ ਆ, ਵੱਡੀਆਂ ਪਦਵੀਆਂ 'ਚ ਰਹੇ ਆ, ਉਹਨੂੰ ਵੀ ਠੋਕਰ ਮਾਰਨ ਲਈ ਤਿਆਰ ਨੇ ਬੈਠੇ ਲੋਕ। ਇੱਥੇ ਹੋਰ ਤੁਸੀਂ ਦੇਖੋਗੇ ਕਿਵੇਂ ਉਥਲ ਪੁਥਲ ਹੋਣੀ ਹੈ, ਕਾਂਗਰਸ ਦੇ ਵਿੱਚ ਵੀ ਕਿਵੇਂ ਉਥਲ ਪੁਥਲ ਹੋਣੀ ਹੈ, ਕਿਉਂਕਿ ਇਹ ਸੀਟ ਵੈਸੇ ਕਾਂਗਰਸ ਦੀ ਵੱਜਦੀ ਆ, 9 ਵਿਧਾਨ ਸਭਾ ਹਲਕਿਆਂ 'ਚੋਂ 6 ਕਾਂਗਰਸ ਕੋਲ ਆ, 3 ਆਮ ਆਦਮੀ ਪਾਰਟੀ ਕੋਲ ਆ। ਆਮ ਆਦਮੀ ਪਾਰਟੀ ਕੋਲ ਕੋਈ ਵੱਡਾ ਚਿਹਰਾ ਨਹੀਂ ਆ, ਪਰ ਉਹ ਜਿਵੇਂ ਜਿਵੇਂ ਉਹਨਾਂ ਬਾਰੇ ਖਬਰਾਂ ਫੈਲਦੀਆਂ ਹੁੰਦੀਆਂ ਆ, ਕਨਸੂਆਂ ਫੈਲਦੀਆਂ ਹੁੰਦੀਆਂ, ਉਹ ਵੀ ਫੈਲਣੀਆਂ ਸ਼ੁਰੂ ਹੋ ਗਈਆਂ ਕਿ ਕਿਸੇ ਵਿਧਾਇਕ ਦੀ ਪਤਨੀ ਨੂੰ ਖੜ੍ਹਾ ਕਰਨਾ ਚਾਹੁੰਦੇ ਹੋ, ਸਥਾਨਕ ਵਿਧਾਇਕ ਜਲੰਧਰ ਦੇ ਇੱਕ ਵਿਧਾਇਕ ਨੇ, ਉਹਨਾਂ ਦੀ ਪਤਨੀ ਨੂੰ ਚੋਣ ਲੜਾਉਣਾ ਚਾਹੁੰਦੇ ਨੇ ਲੋਕ ਸਭਾ ਦੀ। ਔਰ BJP ਵੀ ਇਸ ਚੋਣ ਨੂੰ ਇੰਨਾ ਤਿਆਰੀ ਨਾਲ ਲੜਨਾ ਚਾਹੁੰਦੀ ਆ, ਇੰਨਾ ਖਰਚਾ ਕਰਕੇ ਲੜਨਾ ਚਾਹੁੰਦੀ ਆ ਕਿ ਤੁਸੀਂ ਦੰਗ ਰਹਿ ਜਾਓਗੇ, ਕਿਉਂਕਿ 2024 ਦਾ ਨਕਸ਼ਾ ਪੋਲੀਟੀਕਲ ਕੀ ਬਣਨਾ ਪਾਰਲੀਮੈਂਟ ਦਾ ਪੰਜਾਬ ਦੇ ਵਿੱਚ ਇਸ ਚੋਣ ਨੇ ਨਿਰਧਾਰਿਤ ਕਰ ਦੇਣਾ, ਇਹਨੇ ਉਹਦੀ ਦਿਸ਼ਾ ਨਿਰਦੇਸ਼ ਦੇ ਦੇਣੇ ਕਿ ਇਸ ਤਰੀਕੇ ਦੀ ਪੋਲੀਟਿਕਸ ਜਿਹੜੀ ਆ ਭਾਰਤੀ ਪੋਲੀਟਿਕਸ ਵਿੱਚ ਪਾਰਲੀਮੈਂਟ ਦੇ ਵਿੱਚ ਜਿਹੜੇ ਆ ਉਹ ਪੰਜਾਬੀ ਚਾਹੁਣ ਲੱਗ ਪਏ ਨੇ, ਕਿਉਂਕਿ ਬਹੁਤ ਸਾਰੀ ਉਥਲ ਪੁਥਲ ਰਿੜਕਣ ਰੜਕਾ ਜਿਹੜਾ ਹੈ
ਉਹ ਬਦਲਾਅ ਦੀ ਸਰਕਾਰ ਵਾਲਾ ਵੀ ਹੋ ਚੁੱਕਾ ਆ, ਕਾਂਗਰਸ ਵਾਲਾ ਵੀ ਹੋ ਚੁੱਕਾ, ਅਕਾਲੀ ਤਾਂ ਬਿਲਕੁਲ ਨਿਘਾਰ ਦੀ ਸਥਿਤੀ 'ਚ ਨੇ, ਸੁਖਬੀਰ ਛੱਡਣ ਨੂੰ ਤਿਆਰ ਨਹੀਂ, ਉਹ ਫਿਰੇ ਨੱਥ ਕਢਾਉਣ ਨੂੰ ਅਤੇ ਉਹ ਫਿਰੇ ਨੱਕ ਵਢਾਉਣ ਨੂੰ, ਅਕਾਲੀਆਂ ਦੀ ਹਾਲਤ ਇਹ ਬਣੀ ਹੋਈ ਆ। ਜਲੰਧਰ ਵਾਲੀ ਸੀਟ ਦੇ ਉੱਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸੀ ਨਿਘਾਰ, ਸਿਆਸੀ ਕਿਰਦਾਰਾਂ 'ਤੇ ਲੱਗਦੇ ਸਵਾਲ, ਨੈਤਿਕ ਵੈਲਿਊਜ਼ ਦੀਆਂ ਉੱਡਦੀਆਂ ਧੱਜੀਆਂ ਉਹ ਦੇਖੋਗੇ। ਆਪਾਂ ਤਮਾਸ਼ਾ ਦੇਖਣ ਜੋਗੇ ਰਹਿ ਗਏ ਹਾਂ, ਸਾਡੀ ਵੀ ਨੈਤਿਕਤਾ ਕਿਤੇ ਨਾ ਕਿਤੇ ਗੁਆਚੀ ਆ, ਅਸੀਂ ਕਿਹਨਾਂ ਨੂੰ ਵੋਟਾਂ ਪਾਉਂਦੇ ਹਾਂ। ਕੱਲ੍ਹ ਨੂੰ ਕਿਸੇ ਨਵੇਂ ਮੁੱਦੇ ਦੇ ਨਾਲ ਮਿਲਾਂਗੇ ਦੋਸਤੋ, ਤਦ ਤੱਕ ਲਈ ਆ ਗਿਆ, ਥੈਂਕ ਯੂ ਵੈਰੀ ਮੱਚ। Channel and never miss an update.